अस्सलामुअलैकुम नाज़रीन, मैं हूं आपका मेज़बान दाऊद गौरियर। प्रोग्राम सरगोधा टैलेंट में आपको कहते हैं खुश आमदीद। नाज़रीन, आज बहुत ही एक अच्छे ट्रैक्टर के साथ आपकी मुलाकात करैक्टर के साथ आपकी मुलाकात कराएंगे, जो कि इतना मजाकिया, इतना ज़्यादा फ़नी है कि आपकी वखियों में पीड़ होने लग जाएगी। यानी कि हंसी की वजह से आपको इतना मज़ा आएगा कि आप खिल उठेंगे, आपके चेहरे पर रौनकें आ जाएंगी। और सबसे पहले नाज़रीन, एक शो में एक नया एक चीज़ मैं लेके आया हूँ, एक नई चीज़ लेके आया हूँ कि हर प्रोग्राम जब स्टार्ट होगा तो मैं आपको एक रैप सुनाऊंगा, एक फनी सा रैप या एक अच्छा सा रैप। तो आज का रैप है लुजी लगड़ बग्गा जियो चंगा चक दे फटा, इधर का ना उधर का ना मिस का ना मारो शाना, मैं के बल्ले काली जैकेट थल्ले ये गुण टिशके डैड बागड़ बिल्ला डड्डू का डड्डू सब कोका कोला सेवन अपसाइड लुजी पेंडू बैठे नारोवाल जफरवाल कुड़ी ये नहीं तेरा होया तेरा बुरा हाल उठते या बहन या जी कसमे या मैं नहीं कहना सारे कहने। नाजरीन आ जाओ, वो सामने हमारा करैक्टर बैठा है नया, तो उसके साथ मुलाकात करते हैं। तो आ जाओ हमारे पीछे पीछे जी। नाज़रीन, इस वक्त असी मौजूद हाँ एक बड़े ज़बरदस्त करैक्टर के नाल, तो जिन्होंने तुम आइंदा आने वाले एपीसोड्स के साड़ी टीम का मैंबर वेखोगे। तो आओ जरा इंट्रोडक्टरी वीडियो के नाल इन्हों का तारफ करवाने जी। अस्सलामु अलैकुम। वालेकुम सलाम भाई, की हाल है तुहाडा? अल्लाह का शुक्र, मैनू कड़ा पिछो ट्रैक्टर वजा। कोई नहीं गल, ट्रैक इन्ने बेजार क्यों हो रहे हो, ट्रैक्टर अगर भी तो बज सकता है। तो मैं दसा तुहाडा नाम की है? अभी साडा भी बज सकता। अच्छा सर छोड़ो, तुसी ट्रैक्टर नु तुहाडा नाम की है? मेरा नाम हाले रखना है जी। अगर किदों रखना है? अगर इलेक्शन होने वाले ना इलेक्शन फिर रखांगे। अच्छा मैं ज़्यादा बहुत गलां दियां एक 10-12 गलां करांगा। हाँ करो करो। तो मैं कोई प्रॉब्लम देना तुहानू इत्थे मेरे बैठ? नहीं मैनू कड़ा प्रॉब्लम होनी। तू तो मैं तो पूछना चाह रहा वहाँ कि अगर तुम्हें कोई प्रॉब्लम नहीं है, असल जो ना मैं तो बाहर निकलिया वा ना घरों, तो मैं क्या चलो यार अब लोगों की हेल्प करिए जो मुस्तहिक लोग ने भाई प्रॉब्लम कह कह के कोई शायद ला देनी मैं पिछले किसी ने आगे चपेड़ ला देनी मैं तो कोई 8 बज जानी। अच्छा मैं दसो कि ए नाल वाली गली जिन्हें जरा करोना टेस्ट हो रहे हैं, तो मैं तुम्हें वेखा तो मैं क्या चलो यार भाई का थोड़ी जी हेल्प कर दी, करोना टेस्ट हाला कराने चलो नाल वाले महल। चलो फिर मैं तैयारी कर लैंना, दो एक दिन फिर करा ला। वो भाई जान बड़ा कोई थोड़ा कोई पसमानदा स्टूडेंट अगर जेन है, तुम तैयारी नहीं करनी, कोई टेस्ट उंज नहीं हो रहे, थोड़ा खून निकलेगा तो थोड़ा टेस्ट हो जाएगा। खून भाई अगे को नहीं आया, तू इंज है भी कटाऊ है। कोई नहीं गल, कोई दो बोतल लवा भी लाँगे तुम। चलो फिर दो बोतल लवा लाँगे, कराओ टेस्ट। जामे शीरी चलेगी खून की जगह? नींबू वाला पानी सिर्फ। नींबू वाला पानी इन्हें लवा देने नाज़रीन, खून आप ही बनाता रहेगा। तो नाज़रीन सानू यह दसो कि करोना टेस्ट हो रहे हैं, तो आओ जरा करोना टेस्ट करा आइए। मैनू नहीं लग सकता यार करोना, तू जो मर्जी। मैं हमने तुम दस देना तुम करोना है कि नहीं। ਤੁਹਾਡੇ ਘਰ ਮਹਿਮਾਨ ਆਏ ਨੇ? ਹਾਂ ਆਏ ਨੇ। ਤੁਹਾਡੇ ਘਰ ਬਿਸਕਿਟ ਵੀ ਹੈ ਵੇ ਤੇ ਨਿੰਮਕੋ ਵੀ ਹੈ, ਤੁਸੀਂ ਕਿਹੜੀ ਚੀਜ਼ ਪੇਸ਼ ਕਰੋਨੇ ਨਾਲ ਸਾਹਮਣੇ? ਅਸੀਂ ਦੁਆਵਾਂ ਦੇਵਾਂਗੇ। ਵੇਖਿਆ ਇਹਨੂੰ ਕਰੋਨਾ ਨਾਜ਼ਰੀ। ਤੁਹਾਡੇ ਕੋਲ ਮੋਟਰਸਾਈਕਲ ਹੈ? ਤੁਹਾਡੇ ਕੋਲ ਗੱਡੀ ਵੀ ਹੈ? ਤੇ ਵੇਖਿਆ ਤੁਹਾਨੂੰ ਕਰੋਨਾ ਵੀ ਹੈ? ਐਵੇਂ ਕਿਵੇਂ ਕਰੋਨਾ ਯਾਰ, ਕੈਸਾ ਤੇਰਾ? ਤੁਹਾਡੇ ਕੋਲ ਮੋਟਰਸਾਈਕਲ ਹੈ ਨਾ? ਹੈ ਵੇ। ਗੱਡੀ ਵੀ ਹੈ ਵੇ ਤੇ ਕਰੋਨਾ ਵੀ ਤੇ ਹੈ ਤੁਹਾਨੂੰ? ਐਵੇਂ ਕਿਵੇਂ ਯਾਰ ਕਰੋਨਾ? ਮੇਰੇ ਕੋਲ ਘਰ ਵੀ ਹੈ, ਮੀ ਅਬੂ ਵੀ ਹੈ, ਤਾਂ ਵੀ ਕਰੋਨਾ ਲੱਗ ਜਾਏਗਾ। ਕੈਸਾ ਤੂੰ ਨੈਸ਼ ਬੰਦਾ? ਮੈਂ ਤਾਂ ਜੇ ਤੁਹਾਨੂੰ ਕਹਿ ਰਿਹਾ ਹਾਂ ਕਿ ਤੁਹਾਡੀ ਪੂਰੀ ਫੈਮਿਲੀ ਹੈ, ਤੁਸੀਂ ਉਹਨਾਂ ਤੋਂ ਅਲੱਗ ਰਹੋ, ਤੁਹਾਨੂੰ ਕਰੋਨਾ ਹੈ, ਤਾਂ ਟੈਸਟ ਕਰਾ ਕੇ ਆਈਏ। ਐ ਨਾਜ਼ਮੀਨ ਸੋਰੀ ਨਾਜ਼ਰੀਨ, ਆ ਮੂੰਹ ਵੇਖ ਲਓ ਪਾਇਦਾ, ਟੋਕਰੇ ਥੱਲੇ ਮੁਜਰਮ ਦਿੱਤਾ ਹੁੰਦਾ। ਓ ਮਾਈ ਗਾਡ, ਇਹ ਨੈਸ਼ ਜਿਹਾ ਐਸਾ ਕਿਹੜਾ ਤੁਸੀਂ ਥਾਣਾ ਬਣਾਇਆ ਟੋਕਰੇ ਥੱਲੇ? ਮੈਨੂੰ ਤੁਸੀਂ ਦੱਸੋ ਮੇਰੇ ਕੋ ਕਰੀ ਜਾ ਰਿਹਾ ਭਾਈ? ਇਹ ਗੱਲ ਸੁਣੋ, ਤੁਸੀਂ ਜਾਣਾ ਮੁਲਤਾਨ? ਮੁਲਤਾਨ ਜਾਣਾ ਹੈ ਹਾਂਜੀ। ਤੁਹਾਡੇ ਕੋ ਮੋਟਰਸਾਈਕਲ ਹੈ? ਹੈ ਵੇ। ਗੱਡੀ ਵੀ ਹੈ? ਹੈ ਵੇ। ਤੁਸੀਂ ਕਿਹੜੀ ਸ਼ਹਿਰ ਜਾਓਗੇ? ਅਸੀਂ ਗੱਡੀ ਤੇ ਜਾਵਾਂਗੇ, ਐਬਸੋਲੂਟਲੀ ਗੱਲ ਹੈ। ਓ ਐਬਸੋਲੂਟਲੀ ਵੇਖਿਆ ਕਰੋਨਾ? ਐਬਸੋਲੂਟਲੀ ਨਾਜ਼ਰੀ ਨੇ ਕਰੋਨਾ ਹੀ ਹੈ। ਕਹਤਾ ਯਾਰ ਤੂੰ ਨੈਸ਼ ਮੰਨਾ, ਤੈਨੂੰ ਕਿਹੜੇ ਬੰਦੇ ਨੇ ਐਂਕਰ ਬਣਾਤਾ? ਮੈਨੂੰ ਉਹਦਾ ਨਾਮ ਦੱਸ ਦੇ। ਮੈਨੂੰ ਬਣਾਇਆ ਸਰਗੋਧਾ ਟੈਲੈਂਟ ਵਾਲਿਆਂ ਨੇ। ਸਰਗੋਧਾ ਟੈਲੈਂਟ? ਫਿਰ ਤੂੰ ਬਚ ਗਿਆ, ਜੋ ਕੋਈ ਹੋਰ ਹੁੰਦਾ ਨਾ ਮੈਂ ਤੇ ਤੈਨੂੰ ਫੜ ਲੈਣਾ ਸੀ। अच्छा मैंने गल दसो, ऐ उत्ते तुहानू की नज़र आ रहा? तुहानू उत्ते की नज़र करनी? उत्ते हां दरखत नज़र आ रहे ने, और की नज़र आ रहे? वेख्या पक्की गल हुण ते कोई कह नहीं सकदा तुहानू करोना नहीं है, पक्की गल तुहानू करोना। कैसा यार तू नैश मंदा है मामा। वेखो अगर तुसी जदों नहांदे हो, नहांदे आ तुहाडा जिस्म गिल्ला हुंदा? तुसी नहीं नहांदे? नहीं असीं ते नहांदे आ। जदों तुसी नहांदे हो पानी जिस्म ते पांदे, तुहाडा जिस्म गिल्ला हुंदा? हुंदा बिल्कुल। ते फिर करोना होया कि ना होया? कैसा भाई नैश बंदा। ਉਹ ਕਿਹੜਾ ਫਰੂਟ ਹੈ? ਕਿਹੜਾ? ਮੈਂ ਉਹੀ ਤਾਂ ਪੁੱਛ ਰਿਹਾ, ਉਹ ਕਿਹੜਾ ਫਰੂਟ? ਉਹ ਮਾਲਟਾ? ਨਹੀਂ। ਉਹ ਅਨਾਨਾਸ? ਨਹੀਂ। ਪਹਿਲਾਂ ਮੈਨੂੰ ਗੱਲ ਦੱਸੋ, ਅਨਾਨਾਸ ਤੁਹਾਨੂੰ ਬੋਲਣਾ ਕਿਹਨੇ ਸਿਖਾਇਆ? ਇਹ ਸੋਚਣ ਵਾਲੀ ਗੱਲ। ਅੱਛਾ ਮੈਨੂੰ ਦੱਸੋ, ਖਾਨਦਾਨੀ ਚੱਲ ਰਿਹਾ ਸਾਡਾ ਐਂ ਪਿੱਛੋਂ? ਖਾਨਦਾਨੀ ਤੁਕਾ ਅਨਾਨਾਸ ਇਹ ਵੇਖੋ ਨਾ, ਅਨਾਨਾਸ ਸਤਿਆਨਾਸ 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 ਸਤਿਆਨਾਸ।
ਸੋ ਉਹ ਕਿਹੜਾ ਫਰੂਟ ਹੈ ਕਿਹੜਾ ਮੈਂ ਉਹੀ ਤਾਂ ਪੁੱਛਣਾ ਤੁਹਾਨੂੰ ਨਹੀਂ ਪਤਾ ਤੁਹਾਨੂੰ ਨਹੀਂ ਪਤਾ ਵੇਖਿਆ ਨਾਜ਼ਰੀਨ ਇਹਨਾਂ ਨੂੰ ਕਰੋਨਾ ਕਰੋਨਾ ਟੈਸਟ ਕਰਾ ਲਵੋ ਤੁਸੀਂ ਨਾਜ਼ਰੀਨ ਮੈਂ ਹਿਸਾਬ ਲਾ ਲਿਆ ਇਸ ਬੰਦੇ ਨੂੰ ਕਰੋਨਾ ਹੈ ਵੇ ਤੇ ਮੈਂ ਤਾਂ ਕਰੋਨਾ ਟੈਸਟ ਅੱਜ ਕਰਾ ਕੇ ਛੱਡਣਾ ਟੁਰ ਜਾ ਕਰ ਕਰੋਨਾ ਆਇਆ ਤੇ ਯਾਰ ਤੂੰ ਕਿਉਂ ਮੈਂ ਯਾਰ ਯਾਰ ਟੁਰ ਜਾਤੀ ਜੀ ਅੱਛਾ ਹੁਣ ਤੁਸੀਂ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ ਨਹੀਂ ਜਾਣਾ ਤੇ ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ हां जरूर ਤੁਸੀਂ ਮੈਨੂੰ ਸਵਾਲ ਦਾ ਜਵਾਬ ਦੇ ਦਿਓ हां जरूर ਫਿਰ ਤੁਹਾਡੇ ਨਾਲ ਚੱਲਾਂਗਾ ਤਾਂ ਤੁਹਾਨੂੰ ਐਂਕਰ ਵੀ ਮੰਨਾਂਗਾ ਕਿ ਤੁਹਾਨੂੰ ਸਰਗੋ ਦਾ ਟੈਲੈਂਟ ਵਾਲਿਆਂ ਨੇ ਕਿਵੇਂ ਰੱਖਿਆ हां जरूर ਠੀਕ ਹੈ ਇਹ ਤੁਹਾਡੇ ਜੇ ਬੰਦੇ ਨੂੰ ਕੋਈ ਮਜ਼ਦੂਰ ਨਾ ਰੱਖੇ ਸਰਗੋ ਦਾ ਟੈਲੈਂਟ ਵਾਲਿਆਂ ਪਤਾ ਨਹੀਂ ਕਿਵੇਂ ਰੱਖ ਲੈ ਅੱਛਾ ਯਾਰ ਤੂੰ ਮੇਰੇ ਕੋ ਸਵਾਲ ਪੁੱਛ ਬਹੁਤੀਆਂ ਗੱਲਾਂ ਨਾ ਕਰ ਨੇਰਾ ਪੈ ਰਿਹਾ ਤੇ ਕਰੋਨਾ ਟੈਸਟ ਵਾਲਿਆਂ ਉੱਠ ਜਾਣਾ ਉੱਠ ਜਾਣਾ ਚਲੋ ਮੈਂ ਤੁਹਾਡੇ ਇਹ ਜਿਹੜਾ ਨਵਾਂ ਗਾਣਾ ਆਇਆ ਕਿਆ ਬਾਤ ਹੈ ਕਿਆ ਬਾਤ ਹੈ ਵੇ ਜਟਾ ਕਿਆ ਬਾਤ ਹੈ ਹੈ ਕਿਆ ਹੀ ਬਾਤ ਹੈ ਕਿਆ ਬਾਤ ਬਹੁਤ ਮਜ਼ਾ ਹੀ ਆ ਗਿਆ ਕਿਆ ਬਾਤ ਇਹ ਗਾਣਾ ਕਿਹਦਾ ਹੈ करण साहब का गाना बड़ा जबरदस्त है केड़ा चौधरी करण साहब तुहाडे पिंड दा केड़ा करण चौधरी साहब मैनू दसो किहदा गाना है मतलब करण ओजला राई साहब हां कीमा साहब हां ओना दा गाना तू यार इनू छड़ जी दा भी गाना है तू अगली गल कर जेड़ी करनी यार भाई हुन जान छड़ दे यार मैं नहीं कराना है कोरोना टेस्ट इस गाने दा तैनू पता है की मकसद है की मकसद है ਇਹਦਾ ਗਾਣਾ ਕਿਆ ਬਾਤ ਹੈ ਬੜਾ ਮਸ਼ਹੂਰ ਗਾਣਾ ਹੈ ਬੜਾ ਮਸ਼ਹੂਰ ਮਾਰੂਜ਼ ਗਾਣਾ ਬੜਾ ਮਸ਼ਹੂਰੋ ਮਾਜ਼ੂਰ ਗਾਣਾ ਤੇ ਇਹਦੇ ਬਾਰੇ 'ਚ ਨਾਜ਼ਰੀਨ ਇੱਕ ਬਾਪ ਆਪਣੇ ਪੁੱਤਰ ਦੀ ਫੀਸ ਜਮ੍ਹਾਂ ਕਰਾ ਕੇ ਆਇਆ ਨਾ ਤੇ ਉਹਨੇ ਦੱਸ ਛੜਿਆ ਕਿ ਪੁੱਤਰ ਮੈਂ ਤੇਰੀ ਫੀਸ ਜਮ੍ਹਾਂ ਕਰਾ ਦਿੱਤੀ ਤੇ ਇਹਦੇ ਜਿਹਾ ਪੁੱਤਰ ਕਹਿੰਦਾ ਕਿਆ ਬਾਤ ਹੈ ਉਹ ਜੱਟਾ ਕਿਆ ਬਾਤ ਹੈ ਕਿਆ ਬਾਤ ਹੈ ਉਹ ਜੱਟਾ ਕਿਆ ਬਾਤ ਹੈ ਭਾਈ ਹੋਰਾਂ ਦਾ ਦਾਦਾ ਮਰ ਗਿਆ ਦਾਦੀ ਆਦੇ ਨੇ ਖਾ ਪਾ ਦੀ ਕਿਆ ਬਾਤ ਹੈ ਵੇ ਜੱਟਾ ਕਿਆ ਬਾਤ ਹੈ ਜੱਟ ਕੌਮ ਦੇ ਨੇ ਨਾ ਜੱਟ ਕੌਮ ਦੇ ਦਾਦਾ ਜੱਟ ਹੀ ਸੀ ਹਾਂ ਸਹੀ ਹੈ ਖਾ ਪਾ ਦੀ ਕਿਆ ਬਾਤ ਹੈ ਵੇ ਜੱਟਾ ਕਿਆ ਬਾਤ ਹੈ ਤੇ ਦਾਦੇ ਦੀ ਕਬਰ 'ਚ ਆਵਾਜ਼ ਆਈ ਕੱਲ ਦੱਸੀ ਕਿਹਦੇ ਨਾ ਵੀ ਤਾਈ ਰਾਤ ਹੈ ਦਾਦੇ ਦੀ ਕਬਰ 'ਚ ਆਵਾਜ਼ ਆ ਰਹੀ ਹੈ ਫਿਰ ਮੈਨੂੰ ਦੱਸੋ ਇੱਕ ਖੋਤਾ ਹੈ 10 ਫੁੱਟ ਦੀ ਦੀਵਾਰ ਹੈ ਸਾਹਮਣੇ ਬੈਠਾ ਹੈ ਚਲੋ ਉਹ ਆਇਆ 10 ਫੁੱਟ ਦੀ ਦੀਵਾਰ ਹੈ 10 ਫੁੱਟ ਦੀ ਦੀਵਾਰ ਹੈ ਉਹ ਖੋਤਾ ਜਿਹੜਾ ਨਾ ਕੰਨ ਠੱਪਣਾ ਚਾਹ ਰਿਹਾ ਤੂੰ ਕੋਸ਼ਿਸ਼ ਕਰ ਰਿਹਾ ਟਰਾਈ ਟਰਾਈ ਅਗੇਨ ਬਟ ਕੁਝ ਨਹੀਂ ਹੋ ਰਿਹਾ ਫੀਲਿੰਗ ਵਨ ਅਗੇਨ ਐਂਡ ਫਿਰ ਅਗੇਨ ਟਰਾਈ ਟਰਾਈ ਅਗੇਨ ਫਿਲ ਅਗੇਨ ਤੇ ਲੋਕੀ ਕਹਿ ਰਹੇ ਨੇ ਖੋਤੇ ਨੂੰ ਕਿਆ ਬਾਤ ਹੈ ਜੱਟਾ ਕਿਆ ਬਾਤ ਬੜੇ ਭੈੜੇ ਵਕਤ ਸਨ ਤੁਹਾਡੇ ਤੇ ਵੀ ਅਜੇ ਨਾ ਨਹੀਂ ਇਹਦਾ ਮੂੰਹ ਵੇਲ ਹੋਰ ਨਾ ਇਹਨਾਂ ਦਾ ਗਰੀਬ ਬੰਦੇ ਤੇ ਭੈੜੇ ਹਾਲਾਤ ਆਏ ਹੁੰਦੇ ਨੇ ਅੱਛਾ ਮੇਰੇ ਨਾਲ ਚੱਲੋ ਤੁਸੀਂ ਕਰੋਨਾ ਟੈਸਟ ਕਰਾ ਲਈ ਚਲਾ ਨਹੀਂ ਯਾਰ ਮੈਂ ਨਹੀਂ ਕਰਾਉਣਾ ਤੂੰ ਕਿਉਂ ਜ਼ਲੀਲ ਕਰ ਰਿਹਾ ਯਾਰ ਅੱਛਾ ਤੂੰ ਕਰਾ ਕੇ ਆਇਆ ਕਰੋਨਾ ਦਾ ਟੈਸਟ ਹਾਂ ਮੈਂ ਤਾਂ ਕਰਾ ਕੇ ਆਇਆ ਰੋਲ ਨੰਬਰ ਸਲਿੱਪ ਵਿਖਾਓ ਚਲੋ ਸ਼ਾਬਾਸ਼ ਓਏ ਐਸਾ ਕਿਹੜਾ ਤੂੰ ਮੇਰਾ ਇਮਤਿਹਾਨ ਲੈ ਰਿਹਾ ਨਾ ਗਿਆ ਰੋਲ ਨੰਬਰ ਸਲਿੱਪ ਕੀ ਕਹਿ ਰਿਹਾ ਕਰੋਨਾ ਟੈਸਟ ਕਰਾਉਣਾ ਰੋਲ ਨੰਬਰ ਸਲਿੱਪ ਵਿਖਾਓ ਕਿਹੜਾ ਸੈਂਟਰ ਬਣਿਆ ਤੁਹਾਡਾ ਦੱਸੋ ਓਏ ਇਹਦੇ 'ਚ ਸੈਂਟਰ ਸੁੰਟਰ ਨਹੀਂ ਹੁੰਦਾ ਕਿਸੇ ਨਾ ਇਹ ਸਟੂਡੈਂਟ ਅੱਛਾ ਯਾਰ ਠੀਕ ਹੈ ਮੈਂ ਤੈਨੂੰ ਤੰਗ ਨਹੀਂ ਕਰਦਾ ਤੂੰ ਮੇਰੇ ਨਾਲ ਆ ਚੱਲ ਜ਼ਰਾ ਕਰੋਨਾ ਟੈਸਟ ਕਰਾ ਜੀ ਮੈਂ ਨਹੀਂ ਕਰਾਉਣਾ ਕੈਸਾ ਤੇਰਾ ਸ਼ਕਲ ਆ ਸ਼ਰਬਤ 'ਚ ਪੈਂਚਰ ਚੈੱਕ ਕੀਤੇ ਹੁੰਦੇ ਆ ਜਾਮੇ ਸ਼ੀਰੇ 'ਚ ਤੁਰਦਾ ਯਾਰ ਖੁਦਾ ਦਾ ਨਾ ਜਾ ਅੱਛਾ ਭਾਈ ਛੱਡੋ ਮੈਂ ਨੇਕੀ ਦਾ ਕੰਮ ਕਰ ਰਿਹਾ ਨੇਕੀ ਕਰ ਡੱਬੇ 'ਚ ਪਾ ਤੇ ਆਓ ਜ਼ਰਾ ਚੱਲੀਏ ਮੇਰੇ ਨਾਲ ਦਾ ਕਰੋਨਾ ਟੈਸਟ ਕਰ ਟੈਂਕੀ 'ਚ ਪਾ ਨੇਕੀ ਕਰ ਜੇਬ 'ਚ ਪਾ ਚਲਾ ਚੱਲੀਏ ਕਰੋਨਾ ਉਬਰ ਵਾਲਿਆਂ ਦਾ ਰਕਸ਼ਾ ਮੰਗਵਾ ਫਿਰ ਚੱਲੀਏ ਉਹਦੇ ਤੇ ਬੜਾ ਜ਼ਰਾ ਉਬਰ ਆਏ ਸਟੱਪੜੀਆਂ ਵਰਗਾ ਮੂੰਹ ਨੇਕੀ ਕਰ ਟੋਏ 'ਚ ਪਾ ਪਹਿਲਾਂ ਥੱਲੇ ਦੇ ਉਬਰ ਵਾਲਿਆਂ ਦਾ ਰਕਸ਼ਾ ਮੰਗਵਾ ਫਿਰ ਚੱਲੀਏ ਉਹਦੇ ਤੇ ਚਲਵਾ ਲਓ ਚੱਲੀ ਰਕਸ਼ਾ ਦੇ ਮੰਗਵਾ ਰਕਸ਼ਾ ਆ ਗਿਆ ਚਲੋ ਅਸਲਾਮੁਅਲੈਕੁਮ ਨਾਜ਼ਰੀਨ ਅਸੀਂ ਖਲੋਤੇ ਹਾਂ ਰਹਿਮਾਨ ਪਲਾਜ਼ਾ ਦੇ ਅੰਦਰ ਤੇ ਨਾਜ਼ਰੀਨ ਸਾਡਾ ਇੱਕ ਸੈਗਮੈਂਟ ਹੈ ਬੱਟ ਕੌਣ ਬਣੇਗਾ ਬੱਟ ਤੇ ਪੱਟੀ ਤੇ ਨਾਜ਼ਰੀਨ ਉਹਦੇ ਵਿੱਚ ਇੱਕ ਕਰੈਕਟਰ ਬੱਟ ਬਣਿਆ ਕਰੇਗਾ ਤੇ ਦੂਸਰਾ ਕਰੈਕਟਰ ਜਿਹੜਾ ਉਹ ਪੱਟੀ ਬਣਿਆ ਕਰੇਗਾ ਤੇ ਆਓ ਜਰਾ ਤੁਹਾਡੀ ਮੁਲਾਕਾਤ ਕਰਾਂ ਅਸਲਾਮੁਅਲੈਕੁਮ ਭਾਈ ਵਾਲੇਕੁਮ ਤੁਹਾਡਾ ਨਾਮ ਕੀ ਮੇਰਾ ਨਾਮ ਦੱਸਣਾ ਜੀ ਮਾਸ਼ਾਅੱਲਾ ਬੜਾ ਖੂਬਸੂਰਤ ਨਾਮ ਹੈ ਸਾਡੇ ਦਾਦਾ ਜੀ ਦਾ ਨਾਮ ਰੱਖਾ ਸੀ ਅੱਲਾ ਰੱਖਾ ਹਾਂ ਸਹੀ ਰੱਖਿਆ ਮੈਂ ਵੀ ਗਿਆ ਤੁਸੀਂ ਦੱਸੋ ਕਰੈਕਟਰ ਕਿਹੜਾ ਬਣਾਉਣਾ ਬੱਟ ਜਿਹੜਾ ਹੈ ਪੱਟੀ ਬਣਨਾ ਚਾਹੁੰਦੇ ਨੇ ਤੈਨੂੰ ਮੇਰੇ ਰੰਗ ਦਾ ਲੱਗਦਾ ਮੈਨੂੰ ਬੱਟ ਬਣਾਉਣਾ ਇੱਕ ਹੋਰ ਬੰਦਾ ਬਣਾ ਲਓ ਆਪਣੇ ਨਾਲ ਆ ਵੇਖ ਲੈ ਬੱਟ ਆ ਸਹੀ ਹੈ ਸਿਹਤਮੰਦ ਵੀ ਹੈ ਆ ਲੋ ਇਸ ਪਾਸੇ ਆ ਲੋ ਲੋ ਜੀ ਨਾਜ਼ਰੀਨ ਇੰਡੀਆ ਦਾ ਬੱਟ ਬਹੁਤੇ ਦੰਦ ਨਾ ਬੱਟ ਇਹ ਨਾਜ਼ਰੀਨ ਬੱਟ ਤੇ ਇਹ ਬੱਟੀ ਦਾ ਕਰੈਕਟਰ ਕਰੇਗਾ ਤੇ ਹੁਣ ਤੁਹਾਨੂੰ ਪਤਾ ਹੈ ਤਾਰਫੁਰਾਂ ਦੀ ਲੋੜ ਨਹੀਂ ਹੈ ਇੱਕ ਬੜੀ ਜ਼ਬਰਦਸਤ ਡਬ ਫਿਲਮ ਸੀ ਸਜਾਦ ਜਾਨੀ ਦੀ ਉਹ ਨਾਲ ਜੁਗਤੋ ਜੁਗਤੀ ਹੋ ਗਏ ਸਰ ਤੇ ਤੁਸੀਂ ਵੀ ਇੱਥੇ ਜੁਗਤੋ ਜੁਗਤੀ ਹੋ ਜਾਓ ਚਲੋ ਨਾਜ਼ਰੀਨ ਆ ਜਾਓ ਹਾਂਜੀ ਮਾਰੋ ਚਲੋ ਨਾਜ਼ਰੀਨ ਚਲੋ ਜੁੜੀ ਚੱਲਨੇ ਆ ਭਾਈ ਜਾਨ ਜੇ ਭਾਂਡ ਤੇ ਲੈਣ ਜੁਗਤ ਮਾਰਨੀ ਭਾਈ ਭਾਈ ਇਹਨੇ ਲੈਪਟਾਪ ਵਾਲਾ ਬੈਗ ਪਾਇਆ ਤਾਂ ਵਿੱਚ ਤਵੇ ਦੀ ਮੁੱਠ ਮਾਰ ਓ ਮਾਈ ਗਾਡ ਆ ਜਾ
पढ़िया लिखिया मरासी बेटा फिटे अलिफ होंदा सीधा ही अलीफ तो बिटे मुनी होता सीधा देख लो डिग लगा वो अलीफ है ना सीधा ही खलोएगा अली मद्दा वा उत्ते वेख सही ਜਾਸਾ ਮਰੇ ਤੇਰਾ ਮੂੰਹ ਟੋਕਰੇ ਥੱਲੇ ਮੁਜਰਮ ਦਿੱਤਾ ਹੁੰਦਾ ਟੋਕਰੇ ਥੱਲੇ ਤੇਰੇ ਥੱਲੇ ਹਾਏ ਹਾਏ ਇਹ ਤੋਬਾ ਦਾ ਕਾਨੂੰਨ ਹੁੰਦਾ ਤੋਬਾ ਆਪਣੇ ਵਿਆਹ ਨੂੰ ਛੱਤ ਧੱਕਾ ਦੇ ਕੇ ਕਹਿ ਰਿਹਾ ਜੀ ਉਹਨਾਂ ਕੀਆ ਤਾਂ ਫਿਰ ਕਿਆ ਜੀ ਛੱਲਾਂ ਦਾ ਕੁੱਤਾ ਹੁੰਦਾ ਬੇਟੇ ਚੂੜੀਦਾਰ ਪਜਾਮਾ ਪਾ ਕੇ ਆ ਗਿਆ ਹਾਂ ਤੇ ਕਹਿੰਦਾ ਲੱਤਾਂ ਕੋਟ ਫੋਲਡ ਕਰ ਗਿਆ ਬਈ ਸ਼ਵਾਰ ਮੇਰੇ ਕੋਲ ਗਿਆ ਕਹਿੰਦਾ ਸ਼ਵਾਰ ਮਾ ਤੇ ਨਹੀਂ ਪੈਕ ਕਰਨ ਲੱਗਾ ਤੇ ਗਰੋ ਪਿਆ ਮੈਨੂੰ ਮੂੰਹ ਤੇ ਵੇਖ ਰਹੇ ਨੇ ਨਾ ਭਾਈ ਫਾਂਸੀਆਂ ਦੇਣ ਵਾਲਾ ਦੱਸਾਂ ਹੁੰਦਾ ਫਾਂਸੀਆਂ ਦੇਣ ਵਾਲਾ ਦੱਸਾਂ ਹੁੰਦਾ ਭਾਈ ਆਏ ਹਾਏ ਸ਼ਰਮਿੰਦਾ ਤੇ ਤੂੰ ਬੜਾ ਆਇਆ ਹੈ ਸ਼ਰਮਿੰਦਾ ਤੇ ਤੂੰ ਬੜਾ ਆਇਆ ਤੇਰਾ ਜ਼ਮੀਰ ਜਵਾਬ ਦੇ ਗਿਆ ਇਹਨੂੰ ਲਾਹੌਰ ਲੈ ਆ ਜਾਓ ਜ਼ਮੀਰ ਆਪਣੇ ਨੂੰ ਜ਼ਮੀਰ ਆਪਣੇ ਨੂੰ ਬੋਲਣ ਦੇ ਡਾਕਟਰ ਨੇ ਇਹਨੂੰ ਟੀਕਾ ਲਾਇਆ ਤੇ ਉਹ ਵਾਪਸ ਕਿੱਥੇ ਤੇ ਅੰਦਰ ਹੀ ਟੁਰ ਗਿਆ ਪਾਈ ਦਾ ਮੂੰਹ ਵੇਖ ਲੋ ਨਾ ਖੱਬੀ ਜੇਬ ਤੇ ਲਾਂਤਾ ਪਾਈਆਂ ਹੁੰਦੀ ਆਹਾ ਤੇ ਸੱਜੀ ਚ ਕੀ ਪਾਈਆਂ ਹਾਫ ਹਾਫ ਸੱਜੀ ਦੀ ਪਾਣੀਆਂ ਇਹਨੇ ਕਰਿਆਨੀ ਦੁਕਾਨ ਤੋਂ ਘਿਓ ਦੇ ਪੈਕਟ ਚੁੱਕ ਲਏ ਉਹਨਾਂ ਫੜ ਕੇ ਇਹਨੂੰ ਮਾਰਿਆ ਕਹਿੰਦਾ ਭਾਜੀ ਮਾਰੋ ਨਾ ਮੈਂ ਤੇ ਘਰ ਪੁੱਛਣ ਜਾ ਰਿਹਾ ਆ ਲੈ ਲੈਣਾ ਕੀ ਆ ਲੈਣਾ ਵਾਹ ਜੀ ਵਾਹ ਜ਼ਬਰਦਸਤ ਕਹਿੰਦਾ ਮਰੇ ਤੇਰਾ ਜੰਗੀ ਸਾਈਕਲ ਆਰ ਮੂੰਹ ਹੈ ਜੰਗੀ ਸਾਈਕਲ ਹਾਏ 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 ਚਪੇੜਾਂ ਨਾਲ ਜੰਗ ਲੜੀ ਹੁੰਦੀ ਧੁੰਦ ਦੇ ਵਿੱਚ ਫੇਰ ਤੇ ਰੋਂਦਾ ਰੋਂਦਾ ਮੇਰੇ ਕੋਲ ਆ ਕੇ ਮੈਂ ਕਿਹਾ ਕੀ ਹੋਇਆ ਕਹਿੰਦਾ ਧੁੰਦ 'ਚ ਕੁਛ ਪੇੜਾ ਮਾਰ ਗਿਆ ਲੋ ਜੀ ਆ ਵੇਖ ਨਾ ਨਿਹਾਰ ਮੂੰਹ ਕਸਮ ਖਾਧੀ ਹੁੰਦੀ ਨਿਹਾਰ ਮੂੰਹ ਕਸਮ ਖਾਧੀ ਹੁੰਦੀ ਪਤਾ ਨਿਹਾਰ ਮੂੰਹ ਕੀ ਹੁੰਦਾ ਨਹੀਂ ਮੈਨੂੰ ਡਾਕਟਰ ਨੇ ਮਨਾ ਕੀਤਾ ਨਹੀਂ ਦੱਸਣਾ ਇਹਦੇ ਦੰਦ ਅੱਛਾ ਨਾਜ਼ਰੀਨ ਇਹਦੇ ਦਾਦੇ ਦਾ ਵੀ ਨਾ ਦੰਦ ਟੁੱਟ ਗਿਆ ਤੇ ਕੋ ਨਵਾਂ ਨਹੀਂ ਲਵਾ ਰਿਹਾ ਤੇ ਵੈਲਡਿੰਗ ਵਾਲੇ ਮੈਂ ਨਾਜ਼ਰੀਨ ਮੈਂ ਦਾਦਾ ਵੇਖਿਆ ਹੀ ਨਹੀਂ ਸਹੀ ਗੱਲ ਐਡੀ ਨਾਜ਼ਰੀਨ ਪੱਕੀ ਆ ਮੇਰੀ ਉਮਰ ਤਾਂ ਵੇਖ ਹੈ ਔਰ ਇਹੋ ਜਿਹੀ ਐਸੀ ਬਾਤੇ ਬਤਾਈ ਨਹੀਂ ਜਾਂਦੀ ਨਜ਼ਰ ਲੱਗ ਜਾਂਦੀ ਹੈ ਹਾਂ ਜ਼ਿੰਦਾ ਹੈ ਜ਼ਿੰਦਾ ਹੈ ਚਲਤੀ ਫਿਰਤੀ ਮਈਤ ਹੈ ਆਏ ਹਾਏ ਜ਼ਿੰਦਾ ਹੈ ਚਲਤੀ ਫਿਰਤੀ ਮਈਤ ਹੈ ਤੂੰ ਵੇਖ ਲੈ ਨਾ ਕਰੇਨ ਨਾ ਕਰਦਾ ਚਾਇਆ ਹੁੰਦਾ ਠੀਕ ਹੈ ਉਹ ਜੁਗਤ ਕਰਾਉ ਮਰੇ ਤੂੰ ਹਾਸਾ ਸਾਨੂੰ ਤੂੰ ਗੁਰੋਂ ਲੈ ਲਈਏ ਜੁਗਤਾਂ ਮੈਂ ਨਾਜ਼ਰੀਨ ਇਹਨਾਂ ਦਾ ਇੱਕ ਪਾਰਟਨਰ ਆਇਆ ਤੇ ਇੱਧਰ ਆਉ ਨਾ ਭਾਈ ਨੇ ਇਸ ਪਾਸੇ ਆਓ ਬਟ ਦੀ ਜਗ੍ਹਾ ਤੇ ਤੁਸੀਂ ਆਓ ਨਾ ਅੱਛਾ ਤੇ ਹੁਣ ਬਟ ਦਾ ਰੋਲ ਤੁਸੀਂ ਕਰਨਾ ਤੇ ਇਹ ਭਾਈ ਇਹਨਾਂ ਦਾ ਜ਼ਰਾ ਤਾਰਫ ਕਰਾਓ ਆ ਭਾਈ ਇਹਦੇ ਦਾ ਮੂੰਹ ਕਿਸ ਤਰ੍ਹਾਂ ਇਹਦਾ ਮੂੰਹ ਐ ਜਿਵੇਂ ਹੈਂਡ ਫਰੀ ਨਾਲ ਫਾਂਸੀ ਲਈ ਹੁੰਦੀ ਆਵਾਜ਼ ਨਹੀਂ ਆ ਰਹੀ ਫਾਂਸੀ ਚੋਂ ਇਹਨਾਂ ਸੂਈ ਦੇ ਨਾਲ ਹੀ ਫਿਰ ਜਾਂਦੇ ਘੜੀ ਦੀ ਸੂਈ ਵੇਖ ਕੇ ਫਿਰ ਜਾਂਦੇ ਹਾਂ ਮਤਲਬ ਆਪ ਹੀ ਕਮਾ ਕੇ ਕਹਿੰਦੇ ਨੇ ਯਾਰ ਬਹੁਤ ਹੀ ਦੇਰ ਹੋ ਗਈ ਹਜੇ ਤੱਕ ਆਇਆ ਨਹੀਂ ਏਡਾ ਕੋ ਮੂੰਹ ਆ ਨਾ ਹੀ ਕੋਈ ਸ਼ੇਵ ਕਰਾਉਣ ਗਿਆ ਉਹ ਕਹਿੰਦਾ ਸਾਰੇ ਭਰਾ ਇਕੱਠੇ ਆ ਕਰੋ ਤੁਸੀਂ ਕੀ ਮੂੰਹ ਦੀਆਂ ਫਾੜੀਆਂ ਕਰਾ ਕੇ ਫਿਰ ਨਹੀਂ ਪਿਛਲੀ ਕੰਜ ਵੱਜਾ ਜਾ ਕੇ ਦੜਾ ਅੱਛਾ ਐਡਾ ਕੋ ਮੂੰਹ ਆ ਨਾ ਹੀ ਸ਼ੇਵ ਕਰ ਰਿਹਾ ਦੀ ਉਸ ਤਰ੍ਹਾਂ ਰੱਖੇ ਚੁਕਲੇ ਮੈਂ ਕਿਹਾ ਕੀ ਕਰ ਰਿਹਾ ਕਹਿੰਦਾ ਭਾਈ ਮੂੰਹ ਹੀ ਐਸਾ ਉਸ ਤਰ੍ਹਾਂ ਦਾ ਆਸਾ ਨਿਕਲ ਪੈਂਦਾ ਨਹੀਂ ਉਸ ਤਰ੍ਹਾਂ ਗੱਲ ਠੀਕ ਕਰ ਰਿਹਾ ਤੂੰ ਵੀ ਉਸ ਤਰ੍ਹਾਂ ਵਾ ਉਹ ਲਾ ਜਿਹੜਾ ਉੱਤੇ ਰੱਖੀ ਦਾ ਉਸ ਤਰ੍ਹਾਂ ਜਾਂ ਇਸ ਤਰ੍ਹਾਂ ਇਸ ਤਰ੍ਹਾਂ ਚਲੋ ਤੁਸੀਂ ਦੱਸੋ ਫਿਰ ਨਹੀਂ ਆਤੀ ਬਾਈ ਜੁਗ ਤੇ ਮੈਨੂੰ ਸੀਰੀਅਸ ਕਹਿ ਰਹਾ ਉਹ ਵੀ ਨਹੀਂ ਨਹੀਂ ਸ਼ਾਹ ਜੀ ਤੁਸੀਂ ਜਾਓ ਸ਼ਾਹ ਜੀ ਜਾ ਰਹੇ ਨੇ ਗੋ ਮੈਂ ਇੱਕ ਦਿਨ ਗਿਆ ਫਿਰ ਮੈਂ ਆ ਗਿਆ ਮੇਰਾ ਦਿਲ ਨਹੀਂ ਲੱਗਾ ਉਹ ਦਿਨ ਤੇਰਾ ਪੈਟਰੋਲ ਮੁੱਕ ਗਿਆ ਹੋਣਾ ਨਾ ਰਾਜ ਨਹੀਂ ਮੈਂ ਪੈਦਲ ਗਿਆ ਅੱਛਾ ਮੈਂ ਇੱਕ ਦਿਨ ਗਿਆ ਮੈਂ ਵੇਖਿਆ ਨਹੀਂ ਫਿਰ ਤਾਂ ਬੜੀ ਖੁਸ਼ੀ ਵਾਲੀ ਗੱਲ ਵੇਖਿਆ
ਹਾਂ ਜੀ ਮੈਂ ਜਨਾਬ ਐਵੇਂ ਨਹੀਂ ਤੈਨੂੰ ਤਲਾਕ ਹੋਈ ਤੂੰ ਵੇਖਿਆ ਤੇ ਤੈਨੂੰ ਤਲਾਕ ਹੋਈ ਬੇਟਾ ਕੀ ਹੋਇਆ ਫਿਟੇ ਮੂੰਹ ਹੁੰਦਾ ਦੁਰਫਿਟੇ ਮੂੰਹ ਹੁੰਦਾ ਅੱਛਾ ਇਹੋ ਜਿਹੀਆਂ ਸ਼ਾਵਾਂ ਨਾ ਜਮੈਟਰੀ ਬਕਸ 'ਚ ਪਈਆਂ ਹੁੰਦੀਆਂ ਇਹੋ ਜਿਹੀਆਂ ਸਹੀ ਗੱਲ ਹੈ ਫਰਾਈਡੇ ਵਾਲੇ ਦਿਨ ਨਾਜ਼ਰੀਨ ਤੁਹਾਂ ਨਹੀਂ ਪਹਿਲਾਂ ਮੈਨੂੰ ਦੱਸ ਫਰਾਈਡੇ ਤੈਨੂੰ ਬੋਲਣਾ ਕਿਹਨੇ ਸਿਖਾਇਆ ਉਹ ਯਾਰ ਮੈਂ ਸਿੱਖ ਲਿਆ ਵਾ ਮੈਂ ਦੁਨੀਆ 'ਚ ਹੀ ਰਹਿ ਰਿਹਾ ਮਰੇ ਐਡਾ ਵੱਡਾ ਮੂੰਹ ਆ ਮਰੇ ਕੱਲ੍ਹ ਮੂੰਹ ਖੋਲ੍ਹ ਕੇ ਸੁੱਤਾ ਬਿੱਲੀ ਵਿੱਚ ਬੱਚੇ ਦੇਗੀ ਸਹੀ ਗੱਲ ਹੈ ਠੀਕ ਕਹਿ ਰਿਹਾ ਐਡਾ ਵੱਡਾ ਮੂੰਹ ਨਾ ਹੀ ਸ਼ੇਵ ਕਰਦਾ ਕਰਦਾ ਨਾਲ ਦੇ ਪਿੰਡ ਆਪਣੀ ਭੈਣ ਨੂੰ ਵੀ ਮਿਲਾਂਦਾ ਅੱਛਾ ਭੈਣੇ ਮੈਂ ਚੱਲਾਂ ਵੱਡਾ ਮੂੰਹ ਅੱਜ ਆ ਗਿਆ ਠੀਕ ਗੱਲ ਕਰ ਨਾਜ਼ਰੀਨ 7 ਵਜੇ ਅਸੀਂ ਤੁਹਾਨੂੰ ਜ਼ਿਲ੍ਹੇਦਾਰ ਹੋਟਲ 'ਤੇ ਮਿਲਾਂਗੇ ਬਾਈ ਇਹਨਾਂ ਦੇ ਨਾਲ ਇਹਨਾਂ ਦੇ ਚੈਨਲ ਨੂੰ ਕੀ ਕਰਨਾ ਵਾ ਉਹ ਅਸੀਂ ਕਹਿ ਲਾਂਗੇ ਜੋ ਕਰਨਾ ਸਬਸਕ੍ਰਾਈਬ ਕਰੋ ਲਾਈਕ ਕਰੋ ਤੇ ਬਣਾ ਇਹਦਾ ਕਿਸੇ ਭੈੜੀ ਸਬਸਕ੍ਰਾਈਬ ਵਰਗਾ ਮੂੰਹ ਹੈ ਹਾਂ ਇਹ ਵੇਖੋ ਨਾ ਅਚਾਨਕ ਬਟਨ ਦਬਾਇਆ ਹੁੰਦਾ ਟਿੰਗ ਸਹੀ ਗੱਲ ਹੈ ਨਾ ਤੇ ਨਾਜ਼ਰੀਨ ਲਾਈਕ ਸ਼ੇਅਰ ਕਮੈਂਟ ਐਂਡ ਯਾ ओ ठहर के करना ओके अगर आपको हमारी वीडियो अच्छी लगी हो तो लाइक कमेंट और शेयर करें और अगर आप चाहते हैं कि सरगोधा टैलेंट की तमाम वीडियोस आप तक बर वक्त पहुँचें तो आप हमारे चैनल को सब्सक्राइब करें और बेल आइकन को प्रेस करें थैंक यू